ETF ਜਿਹੜਾ 3% ਤੋਂ ਘਟਾ ਕੇ 0% ਕਰ ਦਿੱਤਾ ਜਿਹੜਾ ਮਾਰਕੀਟ ਫੀਸ ਉਸ ਨੂੰ 3% ਤੋਂ ਘਟਾ ਕੇ 2% ਕਰ ਦਿੱਤੀ ਜਿਸ ਨਾਲ ਪੰਜਾਬ ਨੂੰ ਸਾਡਾ ਲਗਭਗ 1000 ਕਰੋੜ ਦਾ ਨੁਕਸਾਨ ਮੈਂ ਉਹਨਾਂ ਦਾ ਜਵਾਬ ਦੇਵਾਂਗਾ ਚੰਗਾ ਜੀ ਦੇਵਾਂਗਾ ਕਿਉਂਕਿ ਜੋ ਉਹਨਾਂ ਨੇ ਇਸ਼ੂਜ਼ ਰੇਸ ਕੀਤੇ ਉਹ ਮੇਰੇ ਮਹਿਕਮੇ ਦੇ ਨਹੀਂ ਰਹੇ ਪਰ ਮਾਨ ਸਾਹਿਬ ਤੋਂ ਪੁੱਛੋ ਮੈਂ ਉਹਨਾਂ ਨੂੰ ਕਿ ਕਈ ਚਿੱਠੀਆਂ ਲਿਖ ਸਕਾਂ ਕਿ ਜੋ ਅਸੀਂ ਤੁਹਾਨੂੰ ਫੀਡ ਦੇਣੇ ਆ ਐਥਨੋਲ ਬਣਾਉਣ ਵਾਸਤੇ ਉਹ ਤੁਸੀਂ ਉਹਨੂੰ ਪੋਰਟੇਬਲ ਐਲਕੋਹਲ ਜਾਂ ਦਾਰੂ ਚ ਕਿਉਂ ਕਿਉਂ ਕਨਵਰਟ ਕਰ ਰਹੇ ਹੋ ਮੇਰੇ ਤੱਕ ਕਾਊਂਟਰ ਸਵਾਲ ਪੁੱਛ ਰਹੇ ਹੋ ਪੁਰੀ ਸਾਹਿਬ ਇੱਕ ਦਿੱਲੀ ਮੇਂ ਜੋ ਧਰਨਾ ਚੱਲ ਰਹਾ ਥਾ ਜੰਤਰ ਮੰਤਰ ਪਰ ਰਾਤ ਕੋ ਪਹਿਲਵਾਨੋਂ ਕੋ ਵਹਾਂ ਸੇ ਉਠਾਨੇ ਕੀ ਕੋਸ਼ਿਸ਼ ਕੀ ਕਿ ਪਹਿਲਵਾਨੋਂ ਨੇ ਕਿਹਾ ਕਿ ਹਮਾਰੇ ਸਾਥ ਧੱਕਾ ਛੇ ਦੇਖਿਏ ਮੈਂ ਮੁਝੇ ਇਸਕੀ ਜਾਣਕਾਰੀ ਨਹੀਂ ਮੁਝੇ ਜੈਸੇ ਦੇਖਾ अनुराग जी ने एक इस पे बयान भी दिया था और मुझे पूरी उम्मीद है कि केंद्रीय सरकार जो है और अनुराग जी जो उसके मंत्री हैं स्पोर्ट्स के और जो हमारे रेसलर्स की जेन्युइन डिमांड्स हैं उनको एड्रेस किया जाएगा। हाँ जी As I mentioned, madam, as I said, this is not my subject, but I'm sure my colleague Anurag ji will. I'll rephrase my question. Do you think it is bad optics for the BJP ahead of the poll, ahead of the Jalandhar by poll, that women wrestlers are being misbehaved with in Delhi? As I said, the matter is under investigation. 1,000 rupees that should come to the women of Punjab from the AAP government. That is a valid issue. But don't you think the wrestlers taste is sending a bad message? No, I am. Madam, I am acutely conscious of what you are saying. I am conscious of the fact, not only in this context, but for any sports person to be agitating, I fully understand that. But as I said, that issue is being addressed, and I think the government has indicated its desire to move in that direction. I think, if I am not mistaken, FIRs have been filed against the person who these wrestlers are agitating against. Have not only the FIRs have been filed, other actions have also been taken. So beyond that, I am not in a position because it's not my subject. I mean, if Anurag ji was addressing this, he would have told you about the action. There was a committee formed, the action, the FIRs filed. All that is work in progress. What happened last night is very unfortunate. Although I'm not clear as to what prompted it. RP, do you have any information? The wrestlers have said that they have been misbehaved with. Concern is that if you are in a dharna, you can have a dharna. There is a dharna spot, you are sitting in a dharna. But you can't make it a permanent thing like, and then Aam Aadmi Party leaders wanted to make it a permanent thing like. That's why police told them not to do that. That's the only issue, not more than that. No, I think what my colleague and friend RPG is saying is that problem jehdi hai oh te assi address kar rahe hain par agar tusi ohnu political platform bana doge baki party wale jaan gaye te oh ek political character hai which is regrettable. We have already filed FIRs and I'm sure the government is fully seized of it and my colleague Anurag ji will address. Thank you ji. प्रधानमंत्री जी पता नहीं कॉन्फिडेंशियल गल हुई उसी वक्त केजरीवाल जी दिल्ली असेंबली जो ना उन्होंने बयान दिता है वो तुसी एक बारी पढ़ लेना वो कह रहे थे पैसा है हाँ हमारे कर्जा है हमें दीजिए वो पैसा 1,00,000 करोड़ ये उन्होंने मैं बुराइयां नहीं कर रहा देखो पॉलिटिक्स से दो मॉडल होते हैं एक होता विकास का मॉडल कि तुसी जो मोदी जी ने ये स्पष्ट करता है कि गुड गवर्नेंस मतलब तुसी ਲੋਕਾਂ ਵਾਸਤੇ ਆਵਾਸ ਬਣਾਓ ਆਯੁਸ਼ਮਾਨ ਭਾਰਤ ਮੈਡੀਕਲ ਫੈਸਿਲਿਟੀਜ਼ ਦੇਣ ਜਨ ਔਸ਼ਧੀ ਕੇਂਦਰ ਬਣਾਓ ਤੁਸੀਂ ਬਾਕੀ ਡਿਵੈਲਪਮੈਂਟ ਪ੍ਰੋਜੈਕਟਸ ਕਰੋ ਸੜਕਾਂ ਬਣਾਓ ਇਹ ਇੱਕ ਮਾਡਲ ਹੈ ਦੂਸਰਾ ਮਾਡਲ ਅਸੀਂ ਇਹ ਫਰੀ ਦਿੱਤਾ ਅੱਜ ਦੇ ਦਿਨ ਵਿੱਚ ਕੋਈ ਵੀ ਪੋਲੀਟੀਕਲ ਲੀਡਰ ਕਹੇ ਕਿ ਮੈਂ ਇਹ ਫਰੀ ਕਰਤਾ ਇਹਦਾ ਮਤਲਬ ਉਹ ਹੈ ਕਿ ਉਹਨੂੰ ਵਿਕਾਸ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਐਗਜ਼ਾਮਪਲ ਦੇਣਾ ਜਦੋਂ ਮੈਂ ਨਵਾਂ ਨਵਾਂ ਮੰਤਰੀ ਬਣਿਆ
दिल्ली विच ते दिल्ली मेट्रो जड़ी है वर्ल्ड क्लास मेट्रो है मतलब दिल्ली नेशनल कैपिटल रीजन दी मेट्रो कोई 250 किलोमीटर दी मेट्रो है ते वर्ल्ड क्लास है एक उदे जेड़े फेयर सीगे पारा सीगा वो 8 साल दा बढ़िया नहीं सीगा ते उना ने ए तय कीता फेयर फिक्सेशन कमेटी ने कि दो हिस्सों विच बढ़िया बढ़ाया जाएगा जब मैं मंत्री बने तो 10-12 दिन बाद बड़ा इन्हों ने हल्ला मचाया इसको फ्री कर दीजिए मेट्रो को फ्री कर दीजिएगा तो मैं कह जी थोड़ा भैया जी आके देंगे 28,000 करोड़ का जरा वापस देना है कहना दिल्ली ट्रांसपोर्ट अंडरटेक मैं कह ये वधिया गल की अगर तुसी मेट्रो जी वर्ल्ड क्लास फैसिलिटी है उन्हों DTC दे बस वर्गन करना चाहते हो जिस दिल्ली की बसा की 11,000 के किन्नी पता नहीं वो हैगी सारिया डाउन टू 2,000 तक पहुंचिया ने 3 ਕਿੰਨੇ ਲੋਕਾਂ ਨੂੰ ਫ੍ਰੀ ਇਹ ਦਿੱਤਾ ਹੈ ਕਿੰਨੇ ਲੋਕਾਂ ਨੂੰ ਫ੍ਰੀ ਉਹ ਦਿੱਤਾ ਹੈ ਨਹੀਂ ਨਹੀਂ ਸੁਣੋ ਉਹ ਚੈੱਕ ਕਰ ਬਿੱਲ ਬਾਅਦ ਆ ਜਾਏਗਾ ਕਿਉਂਕਿ ਬਿਜਲੀ ਜੋ ਹੈ ਨਾ ਕਿਸੇ ਨੂੰ ਪ੍ਰੋਡਿਊਸ ਕਰਨੀ ਪਏਗੀ ਲੋਕ ਕੰਜ਼ੂਮ ਕਰਨਗੇ ਸਾਰੇ ਪੰਜਾਬੀ ਭਰਾ ਮਿਹਨਤੀ ਲੋਕ ਹੈਗੇ ਇਹ ਉਹੀ ਜਿਹੜੇ ਆਫਿਸ ਆਵਰਸ ਦਾ ਟਾਈਮਿੰਗ ਹੈਗਾ ਦੂਜੇ ਤਰੀਕੇ ਨਾਲ ਵੀ ਸੋਲਵ ਹੋ ਸਕਦਾ ਸੀ ਔਰ ਮੈਂ ਨਹੀਂ ਮੰਨ ਸਕਦਾ ਮੈਂ ਤਾਂ ਤੁਹਾਨੂੰ ਉਹ ਐਥਨੋਲ ਤੇ ਐਲਕੋਹਲ ਦਾ ਐਗਜ਼ਾਮਪਲ ਦਿੱਤਾ ਹੈ ਮੈਂ ਇਸ ਤੋਂ ਜ਼ਿਆਦਾ ਨਹੀਂ ਕਹਿਣਾ ਚਾਹਾਂਗਾ ਤੁਸੀਂ ਕਹੋ ਮੈਂ ਬੁਰਾਈ ਕਰ ਰਿਹਾ ਤੁਹਾਨੂੰ ਸਾਹਮਣੇ ਚੀਜ਼ ਨਜ਼ਰ ਆ ਰਹੀ ਹੈ ਜਿਹੜੀ ਅਸੀਂ ਫੀਡ ਭੇਜ ਰਹੇ ਹਾਂ ਐਲਕੋਹਲ ਬਣਾਉਣ ਵਾਸਤੇ ਇਥੋਨਲ ਬਣਾਉਣ ਵਾਸਤੇ ਉਹਦੇ ਵਿੱਚ ਦਾਰੂ ਬਣਾ ਰਹੇ ਅੱਜ ਮੈਂ ਪੁੱਛਿਆ ਕਿ ਉਹ ਦਿੱਲੀ ਦੀ ਜਿਹੜੀ ਐਕਸਾਈਜ਼ ਪਾਲਿਸੀ ਉਹ ਪੰਜਾਬ ਦੀ ਵੀ ਲਾਗੂ ਕਰਤੀ ਹੈ ਇਸ ਲਈ ਇਹ ਬੜੇ ਚੰਗੇ ਮੌਕੇ ਹੁੰਦੇ ਨੇ ਤੁਹਾਡੇ ਨਾਲ ਬੈਠ ਕੇ ਗੱਪਸ਼ਪ ਕਰਾਂ ਤੁਸੀਂ ਮੈਨੂੰ ਪ੍ਰੋਵੋਕ ਕਰ ਲਓ ਜਿੰਨਾ ਮਰਜ਼ੀ ਮੈਂ ਬੁਰਾਈ ਨਹੀਂ ਕੀਤੀ ਉਹਦੀ ਮੈਂ ਸ਼ੀਸ਼ਾ ਰੱਖਤਾ ਤੁਸੀਂ ਖੁਦ ਹੀ ਦੇਖ ਲਓ ਤੁਹਾਨੂੰ ਕੀ ਲੱਗਦਾ ਪਿਛਲੇ ਅਪ੍ਰੈਲ 2022 ਤੋਂ ਪੈਟਰੋਲ ਦਾ ਡੀਜ਼ਲ ਦਾ ਦਾਮ ਵਧਿਆ ਨਹੀਂ ਹੈ ਪੈਟਰੋਲ ਪੰਪ ਪੁੰਨਾ ਉਲਟਾ ਘੱਟ ਹੋਇਆ ਕਿਉਂ ਹੋਇਆ ਮੋਦੀ ਜੀ ਨੇ ਨਵੰਬਰ 2021 ਵਿੱਚ ਤੇ ਮਈ 2022 ਵਿੱਚ ਦੋ ਟਾਈਮ ਸੈਂਟਰ ਦੀ ਐਕਸਾਈਜ਼ ਡਿਊਟੀ ਘੱਟ ਕੀਤੀ ਹੈ ਸਾਡੀਆਂ ਜਿਹੜੀਆਂ ਆਇਲ ਮਾਰਕੀਟਿੰਗ ਕੰਪਨੀਆਂ ਉਹਨਾਂ ਨੇ ਵੀ ਘਾਟਾ ਦਿੱਤਾ ਇਸ ਵਕਤ ਤੁਸੀਂ ਪੈਟਰੋਲ ਤੇ ਡੀਜ਼ਲ ਦਾ ਅਗਰ ਦੇਸ਼ ਵਾਲੇ ਦੇਖੋ ਕਿੱਥੇ ਕੋਈ ਕਮੀ ਨਹੀਂ ਬੀਜੇਪੀ ਰੂਟ ਸਟੇਟ ਜਿਹੜੀ ਹੈਗੀਆਂ ਉਹਨਾਂ ਨੇ ਆਪਣਾ ਵੈਟ ਵੀ ਘੱਟ ਕੀਤਾ ਤੇ ਪੈਟਰੋਲ ਤੇ ਡੀਜ਼ਲ ਦਾ ਜਿਹੜਾ ਦਾਮ ਹੈਗਾ ਬਿਟਵੀਨ ਬੀਜੇਪੀ ਰੂਲ ਸਟੇਟਸ ਐਂਡ ਨਾਨ ਬੀਜੇਪੀ ਰੂਲ ਸਟੇਟਸ ਉਹਦੇ ਚ ਕਮ ਸੇ ਕਮ 10 ਰੁਪਏ ਦਾ ਫਰਕ ਹੈ ਤੁਸੀਂ ਵੈਸਟ ਬੰਗਾਲ ਦਾ ਰੇਟ ਦੇਖ ਲਓ ਤੇ ਉੱਤਰ ਪ੍ਰਦੇਸ਼ ਦਾ ਦੇਖ ਲਓ ਤੁਹਾਡੇ ਦੇ ਭਰਾਵਾਂ ਨੂੰ ਮੈਂ ਥੈਂਕ ਕਰਨਾ ਚਾਹੁੰਦਾ ਤੁਸੀਂ ਪੈਟਰੋਲ ਪ੍ਰਾਈਸਿਸ ਤੇ ਕਹਿ ਰਹੇ ਕਿਉਂਕਿ ਪੈਟਰੋਲ ਪ੍ਰਾਈਸ ਤੇ ਅਸੀਂ ਵਧਣ ਨਹੀਂ ਦਿੱਤੇ ਇਹ ਕੀ ਕਰਨਗੇ ਅਗਰ ਇਹ ਮੁਫਤ ਵੰਡਣਾ ਸ਼ੁਰੂ ਕਰ ਦੇਣਗੇ ਇੰਟਰਨੈਸ਼ਨਲ ਪ੍ਰਾਈਸ ਉੱਤੇ ਜਾਏਗੀ ਤੇ ਤੁਹਾਨੂੰ ਕੱਲ੍ਹ ਬਿੱਲ ਭੇਜ ਦੇਣਗੇ ਕਿ ਪੈਟਰੋਲ ਦੀ 100 ਰੁਪਏ ਦਾ ਨਹੀਂ ਹੈ 80-85 ਦਾ ਨਹੀਂ ਹੈ 150 ਰੁਪਏ ਦਾ ਤੁਸੀਂ ਬਾਕੀ ਦੇਸ਼ਾਂ ਕੀ ਹੋ ਰਿਹਾ ਉਹ ਤੁਹਾਡਾ ਜਿਹੜਾ ਸਰਕਾਰ ਹੈਗੀ ਪਾਕਿਸਤਾਨ ਵਿੱਚ ਉਹਨਾਂ ਨੇ ਵੀ ਉਹੀ ਕੀਤਾ 6 ਵਜੇ ਸ਼ਾਮੀ ਬਿਜਲੀ ਬੰਦ ਕਰ ਦੇਣਗੇ ਜਿਸ ਤਰੀਕੇ ਮਾਨ ਸਾਹਿਬ ਚੱਲ ਰਹੇ ਨੇ ਉਹ ਵੀ ਸਿਰਫ ਵਰਕਿੰਗ ਆਵਰਸ ਨਹੀਂ ਇਹਨਾਂ ਨੇ 3 ਘੰਟੇ ਕੱਟ ਕੀਤਾ ਉਹ ਕਹਿੰਦੇ ਜੀ ਬਿਜਲੀ ਬਚਾਉਣ ਵਾਸਤੇ ਉਹ ਕੱਲ੍ਹ ਕਹਿੰਗੇ ਕਿ ਅੰਧੇਰਾ ਕਰ ਲਓ 6 ਵਜੇ ਤੁਸੀਂ ਬੱਤੀਆਂ ਬੰਦ ਕਰ ਲਓ ਮੈਂ ਉਹਨਾਂ ਨੂੰ ਪਹਿਲੇ ਪੁੱਛਣਾ ਕਿ ਜੇ 7 ਵਜੇ ਦਫ਼ਤਰ ਆਉਣਾ ਹੈ 7 ਵਜੇ ਦਾ ਤੁਸੀਂ ਦਫ਼ਤਰ ਆਉਣਾ ਸਵੇਰੇ ਉੱਠੋਗੇ ਕਿੰਨੇ ਵਜੇ 5:30-6 ਵਜੇ ਤੇ ਉੱਠੋਗੇ ਤੇ ਰਾਤੀ ਫਿਰ ਕਿੰਨੇ ਵਜੇ ਸੋਵੋਗੇ ਇੱਕ ਹੋਰ ਤਰੀਕਾ ਹੁੰਦਾ ਮੈਂ ਤੁਹਾਨੂੰ ਦੱਸਣਾ ਅਗਰ ਤੁਸੀਂ ਅੱਜ ਦੀ ਪ੍ਰੋਬਲਮ ਸੋਲਵ ਕਰਨਾ ਚਾਹੁੰਦੇ ਹੋ ਚੰਗੇ ਤਰੀਕੇ ਨਾਲ ਤੇ ਉਹ ਹੈ ਕਿ ਤੁਸੀਂ ਉਹਦਾ ਰਿਸਪੌਂਸਿਬਿਲਿਟੀ ਲਓ ਕਾਂਗਰਸ ਦੀ ਸਰਕਾਰ ਸੀਗੀ 2004 ਤੇ 2014 ਵਿਚਕਾਰ ਉਹਨਾਂ ਨੇ ਜਦੋਂ ਇੰਟਰਨੈਸ਼ਨਲ ਦਾਮ ਵਧੇ ਇਹਨਾਂ ਨੇ ਕੀ ਕੀਤਾ ਇਹਨਾਂ ਨੇ ਆਇਲ ਬੌਂਡਸ ਇਸ਼ੂ ਕੀਤੇ ਕਿੰਨੇ ਕੀਤੇ 1 ਲੱਖ ਜਿਹੜਾ ਆਰਪੀ ਕਿੰਨੇ ਦੇ ਕੀਤੇ 1,41,000 ਕਰੋੜ ਦੇ ਜੀ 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 ਔਰ ਉਹਦਾ ਮੈਨੂੰ ਅੱਜ 3,50,000 ਕਰੋੜ ਵਾਪਸ ਦੇਣਾ ਪੈ ਰਿਹਾ ਰੀਪੇ ਕਰਨਾ ਪੈ ਰਿਹਾ ਪਤਾ ਦਾ ਕੀ ਮਤਲਬ ਹੈ ਕਰਜ਼ਾ ਲੈ ਦਾਦਾ ਤੇ ਪੁੱਤੇ ਪੋਤਾ ਇਹ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਦੀ ਪੋਲਿਟਿਕਸ ਬਹੁਤ ਥੈਂਕ ਯੂ ਫॉर ਆਸਕਿੰਗ ਦ ਕੁਐਸਚਨ ਪੰਜਾਬ ਦੀ ਜੋ ਸਥਿਤੀ ਹੈਗੀ ਉਹ ਦੇਸ਼ ਤੋਂ ਥੋੜੀ ਜੀ ਅਲੱਗ ਹੈ ਦੇਸ਼ ਦੀ ਜਿਹੜੀ ਰੇਲ ਹੈਗੀ ਬੜੀ ਤੇਜ਼ੀ ਨਾਲ ਵਧ ਰਹੀ ਹੈ ਜਦੋਂ ਮੋਦੀ ਜੀ ਨੇ ਰਿਸਪੌਂਸਿਬਿਲਿਟੀ ਸੰਭਾਲੀ ਸੀ 2014 ਮਈ ਵਿੱਚ
उस वक्त असी दुनिया भारे दसवें थान से सी हूँ असी पंजवीं पोजिशन तक पहुंच गए ते जिस तरीके नाल इत्थे विकास हो रहा है आने वाले कुछ ही समय विच कुछ महीनों विच 2005 तक असी 5 ट्रिलियन डॉलर साड़ी 5 ट्रिलियन डॉलर की इकोनॉमी बन जाएगी असी जिहड़े तीजे ते चौथी पोजिशन देश है जर्मनी जापान उन्हां तों भी अगे लंघ जावांगे पर कैपिटा इनकम साडा वधेगा पर बड़े अफसोस की गल होगी कि देश से तरक्की हो रही है बड़ा तेजी नाल विकास हो रहा है पर पंजाब का जिहड़ा डब्बा हैगा वो थोड़ा डीरेल होके उत्थे लॉ एंड ऑर्डर की साड़ी प्रॉब्लम हैगी फाइनेंशियल मैनेजमेंट की प्रॉब्लम हैगी नशे की प्रॉब्लम हैगी 13 महीने पहले जिहड़े चुनाव होए सीगे तुसी सारे बड़े एक्टिव हो पॉलिटिक्स विच तुहाडी बहुत जान पछाण है तुसी लोगां नूं मिलदे हो तुसी जो लिखदे हो जो ब्रॉडकास्ट करदे हो उहदे नाल लोग इन्फ्लुएंस हुंदे ने 13 महीने पहले जिहड़ा चुनाव सीगा मैं समझदा एक बड़ा स्पेशल काइंड ऑफ चुनाव सीगा जिहड़े साडे इत्थे वोटर हैगे पंजाब दे उन्होंने सारियां पोलिटिकल पार्टीज उन्हे जितया कोई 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 राजनीतिक दल नहीं सीगा अगर आम आदमी पार्टी कहे कि उन्होंने विक्टरी सीगी ये रिजेक्शन सी सारियां पार्टीज मैं तुहानू एक मिनट लैके समझाना चाहना जिन्हां दी भी इत्थे हुकूमत रही है कांग्रेस पार्टी अकाली दल उहदे च असीं भी शामिल सीगे बट एज अ जूनियर पार्टनर इस 13 महीने दे पहले जो चुनाव हुए सीगे मतदाताओं ने की किया कि असी उस किस्म की पॉलिटिक्स सानू पसंद नहीं है ते असी एक नवा पॉलिटिकल स्टार्टअप है आम आदमी पार्टी असी इन्हां नू चांस देना चाहते हैं क्योंकि इन्होंने कहा सीगा असी नशे तो तुहानू मुक्त कर देंगे असी तुहाडे लोन माफ कर देंगे जिस परिवार विच साडियां भैणां ते बेटियां हैगियां पर चाइल्ड 1000 रुपया महीने का देंगे 13 महीने हो गए ने मैं तो सवाल भी नहीं पूछांगा कि परिवार को 1000 रुपये महीने की वो मिली ये भी मुफ्त कर देंगे वो भी मुफ्त कर देंगे सवाल ये उठता है तुसी मुफ्त तो कर दोगे रेवड़ियां वंडोगे और पैसा कितों आएगा 381,000 करोड़ उस वक्त कर्जा सीगा उनका कर्जा बढ़ता जा रहा है लॉ एंड ऑर्डर की जो सिचुएशन है मनु लगती है कि जो सब तो साड़ा माड़ा टाइम सीगा सब तो जो खराब दिसा साड़िया मावा घर बैठ के ये चिंता करते कि मेरा बच्चा किस कदों घर आएगा एक्सटॉर्शन टारगेटेड किलिंग सब हो रही क्यों हो रही ने एक प्रेस कॉन्फ्रेंस इज नॉट दी फोरम टू डिस्कस दैट बट मैं थोड़े सामने कुछ आइडियाज रखना चाहता पहली गल तो इन्होंने हर स्टेज पे इन्होंने झूठ फैलाया जदों कृषि कानून के खिलाफ आंदोलन शुरू होया मैं उस कैबिनेट मीटिंग बैठा सीगा जिदे विच जो अकाली दल दी मंत्री सीगे उन्होंने कानूनों की प्रशंसा की वेलकम किया केजरीवाल जी का मैं दसा दिल्ली असैम्बली देश में सब तो पहली असैम्बली सी दिल्ली की जिन्होंने उन्होंने एग्रीकल्चर लॉज को रेटिफाई किया मैं समझना देश कोई वह नेता नहीं है प्रधानमंत्री जी ने जब देखा कि वह तो उन्होंने इंटेंशन सी कि साढ़े किसान का भला हो झूठ फैलाया गया कि प्रोक्योरमेंट नहीं होगी मंडिया बंद हो जाएगी वो जी सितंबर की उस साल की जी प्रोक्योरमेंट सी वो पिछले रिकॉर्ड तोड़ते सारिया प्रोक्योरमेंट उस तो बाद बढ़िया गई कोई मंडिया बंद नहीं हुई चाहते कि सी अगर किसान भाई साढ़े अपना अपनी फसल जो है अगर उत्थे नहीं कुछ चंगा दाम कितों मिले पर उन्होंने देखा कि ठीक है उन्होंने अपने आप फिर इन्हों कानूनों वापस किया किस वास्ते पंजाब वास्ते देश वास्ते इस वक्त
ਇਹ ਜਿਹੜੀ ਸਾਡੀ ਜਲੰਧਰ ਦੀ ਬਾਈ ਇਲੈਕਸ਼ਨ ਹੈਗੀ ਇਹ ਵੀ ਬੜੀ ਇੱਕ ਸਪੈਸ਼ਲ ਟਾਈਪ ਹੈ ਇਹਦੇ 'ਚ ਵੀ ਕਹਿੰਦਾ ਜੋ ਵੀ ਇਲੈਕਟ ਹੋਏਗਾ 10 ਮਹੀਨਿਆਂ ਵਾਸਤੇ ਹੋਏਗਾ ਬਟ ਸਾਡੇ ਵਾਸਤੇ ਭਾਰਤੀ ਜਨਤਾ ਪਾਰਟੀ ਵਾਸਤੇ ਇੱਕ ਟਰਨਿੰਗ ਪੁਆਇੰਟ ਹੈ ਕਿਉਂ ਕਿਉਂਕਿ ਜਿਹੜੇ ਸਾਡੀ ਜਿਸ ਗਠਬੰਧਨ ਵਿੱਚ ਅਸੀਂ ਸ਼ਾਮਿਲ ਸੀਗੇ ਐਜ਼ ਜੂਨੀਅਰ ਪਾਰਟਨਰ 117 ਸੀਟਾਂ ਹੈਗੀਆਂ ਅਸੈਂਬਲੀ ਅਸੀਂ 23 ਲੜਦੇ ਸੀਗੇ ਜਲੰਧਰ ਸਾਡੀ ਕੋਈ ਪ੍ਰੈਜੈਂਸ ਹੀ ਨਹੀਂ ਹੈ ਪਰ ਇਸ ਬਾਈ ਇਲੈਕਸ਼ਨ ਦੇ ਕਾਰਨ ਅਸੀਂ ਬੂਥ ਲੈਵਲ ਤੇ ਜਾ ਕੇ ਪਾਰਟੀ ਨੂੰ ਸਿਰਫ ਖੜਾ ਨਹੀਂ ਕਰ ਰਿਹਾ ਮੈਂ ਅੱਜ ਕਹਿ ਰਿਹਾ 4 ਤਰੀਕ ਹੈ ਅਜੇ ਚੁਣਾਵ 6 ਦਿਨ ਬਾਕੀ ਨੇ ਤੁਸੀਂ ਦੇਖੋਗੇ ਜਿਹੜੇ ਨਤੀਜੇ ਆਉਣਗੇ ਇਹ ਟਰਨਿੰਗ ਪੁਆਇੰਟ ਹੋਏਗਾ ਸਿਰਫ ਜਲੰਧਰ ਵਾਸਤੇ ਨਹੀਂ ਬਟ 2024 ਤੇ 2027 ਦੇ ਆਉਣ ਵਾਲੇ ਚੁਣਾਵ ਵਾਸਤੇ 13 ਮਹੀਨਿਆਂ 'ਚ ਇਹਨਾਂ ਨੇ ਜੋ ਆਕਸੀਜਨ ਮਿਲਦੀ ਹੈ ਕੰਮ ਕਰਨ ਦੀ ਜੋ 5 ਸਾਲ ਚਲਾਉਣੀ ਪੈਂਦੀ ਹੈ ਉਹਨੂੰ ਲੱਗਦਾ ਇੱਥੋਂ ਦੀ ਆਮ ਆਦਮੀ ਪਾਰਟੀ ਸਰਕਾਰ ਨੇ 13 ਮਹੀਨੇ 'ਚ ਵੀ ਇਹਨਾਂ ਨੇ ਉਹ ਆਕਸੀਜਨ ਯੂਜ਼ ਕਰਕੇ ਓਪਰਚੁਨਿਟੀ ਨੂੰ ਗਵਾ ਦਿੱਤਾ ਇਹ ਕੁਛ 2-3 ਦਿਨ ਪਹਿਲੇ ਇਹਨਾਂ ਨੇ ਇੱਕ ਫੈਸਲਾ ਕੀਤਾ ਕਿ ਬਿਜਲੀ ਬਚਾਉਣ ਵਾਸਤੇ ਆਫਿਸ ਦੇ ਟਾਈਮਿੰਗ ਜਿਹੜੇ ਹੈਗੇ ਉਹ ਚੇਂਜ ਕਰਨਗੇ ਅਤੇ ਇਹਨਾਂ ਨੇ ਕੀ ਕਿਹਾ ਦਫ਼ਤਰ ਸਵੇਰੇ 7:30 ਵਜੇ ਸ਼ੁਰੂ ਹੋਏਗਾ ਅਤੇ 2 ਵਜੇ ਦੁਪਹਿਰੀ ਤੱਕ 8 ਘੰਟੇ ਦਾ ਕੰਮ ਹੋਣਾ ਚਾਹੀਦਾ ਸੀ ਇਹਨਾਂ ਨੇ 8 ਘੰਟੇ ਨੂੰ 1.5 ਘੰਟਾ ਘੱਟ ਕਰਤਾ 6:30 ਵਜੇ ਪਤਾ ਲੱਗਿਆ ਬਾਅਦ ਵਿੱਚ ਲੋਕ 7:30 ਵਜੇ ਨਹੀਂ ਦਫ਼ਤਰ ਆਉਂਦੇ 9 ਵਜੇ ਆਉਂਦੇ ਨੇ ਖੁਦ ਇਹਨਾਂ ਦੇ ਮੰਤਰੀ ਵੀ 9 ਵਜੇ ਆਉਂਦੇ ਨੇ ਅਤੇ ਮਤਲਬ 8 ਘੰਟੇ ਦੀ ਵਰਕਿੰਗ ਡੇ ਦਾ ਇਹਨਾਂ ਨੇ 5 ਘੰਟੇ ਦਾ ਬਣਾ ਦਿੱਤਾ ਅਗਰ ਇਹ ਸੀਰੀਅਸ ਨੇ ਪੰਜਾਬ ਦੀਆਂ ਪ੍ਰੋਬਲਮਸ ਨੂੰ ਐਡਰੈਸ ਕਰਨ ਵਾਸਤੇ ਅਤੇ ਪੰਜਾਬ ਦੀ ਤਰੱਕੀ ਵਾਸਤੇ ਤੇ ਉਹੀ ਕੰਮ ਉਹ ਦੂਜੇ ਤਰੀਕੇ ਨਾਲ ਕਰ ਸਕਦੇ ਸੀਗੇ ਪਰ ਨਹੀਂ ਇਹਨਾਂ ਦਾ ਜਿਹੜਾ ਮਾਈਂਡਸੈਟ ਹੈਗਾ ਇਹ ਤੋੜ ਫੋੜ ਵਾਲਾ ਅੰਗਰੇਜ਼ੀ ਕਹਿੰਦੇ ਸ਼ੂਟ ਐਂਡ ਸਕੂਟ ਦੋ ਇਹਨਾਂ ਦੇ ਮੰਤਰੀ ਦਿੱਲੀ 'ਚ ਬੰਦ ਪਏ ਨੇ ਇੱਕ ਦੇ ਖਿਲਾਫ਼ ਕੁਛ ਮੈਂ ਪੜ੍ਹਿਆ ਕੋਈ ਵੀਡੀਓ ਕਲਿੱਪ ਚੱਲ ਰਿਹਾ ਅਤੇ ਜਿਹੜੀਆਂ ਪ੍ਰੋਬਲਮਸ ਹੈਗੀਆਂ ਪੰਜਾਬ ਦੀਆਂ ਲਾਅ ਐਂਡ ਆਰਡਰ ਫਿਸਕਲ ਫਾਈਨੈਂਸ਼ੀਅਲ ਮੈਨੇਜਮੈਂਟ ਰੋਜ਼ਗਾਰ ਜਦੋਂ ਮੈਂ 2022 'ਚ ਪ੍ਰਚਾਰ ਕਰਨ ਆਇਆ ਸੀਗਾ ਉਸ ਵਕਤ ਮੈਂ ਕੈਪਟਨ ਸਾਹਿਬ ਨਾਲ ਬੈਠ ਕੇ ਬਾਕੀ ਸਾਡੀ ਲੀਡਰਸ਼ਿਪ ਨਾਲ ਅਸੀਂ ਇਹੀ ਕਹਿੰਦੇ ਸੀਗੇ ਦੇਖੋ ਸੈਂਟਰ ਨੇ ਕੈਪੀਟਲ ਬਜਟ ਜਿਹੜਾ ਹੈ ਉਹ 5 ਲੱਖ ਤੋਂ ਲੈ ਕੇ 7.5 ਲੱਖ ਕਰੋੜ ਕਰਤਾ ਸੀਗਾ ਹੁਣ ਉਹ ਇਸ ਬਜਟ ਵਿੱਚ 7.5 ਲੱਖ ਕਰੋੜ ਤੋਂ 30% ਹੋਰ ਵੱਧ ਕੇ 10 ਲੱਖ ਮੈਂ ਇਹਨਾਂ ਨੂੰ ਕਹਿੰਦਾ ਸੀ ਮੈਂ ਕਿਹਾ ਜਿਹੜੀ ਵੀ ਸਰਕਾਰ ਬਣੇਗੀ ਕਮ ਸੇ ਕਮ ਚੰਗੇ ਪ੍ਰੋਜੈਕਟ ਬਣਾਓ ਇਨਫਰਾਸਟ੍ਰਕਚਰ ਦੇ ਸੈਂਟਰ ਉਹਨੂੰ ਸੈਂਕਸ਼ਨ ਕਰੇਗਾ ਉਹਦੇ ਬਾਅਦ ਪ੍ਰੋਜੈਕਟ 'ਤੇ ਕੰਮ ਸ਼ੁਰੂ ਹੋਏਗਾ ਰੋਜ਼ਗਾਰ ਮਿਲੇਗਾ ਸੀਮੈਂਟ ਸਟੀਲ ਲੱਗੇਗੀ ਇਕਨੋਮਿਕ ਪ੍ਰੋਗਰੈਸ ਹੋਏਗੀ ਭਾਈ ਪੰਜਾਬ ਦੇ ਜਿਹੜੀ ਸਾਡੀ ਜਨਤਾ ਹੈਗੀ ਸਾਡੇ ਭੈਣ ਭਰਾ ਹੈਗੇ ਉਹ ਦੇਸ਼ ਦਾ ਤੁਸੀਂ ਕੰਪੈਰੀਜ਼ਨ ਕਰ ਲਓ 1985 ਦੇ ਆਸ ਪਾਸ ਅਸੀਂ ਪਹਿਲੇ 3ਜੇ ਜਾਂ 5ਵੇਂ ਪੋਜੀਸ਼ਨ ਸੀਗੇ ਹੁਣ ਕੋਈ ਅਸੈਸਮੈਂਟ ਕਹਿੰਦੀ ਹੈ 19th ਪੋਜੀਸ਼ਨ ਹੈ ਕੋਈ ਕਹਿੰਦੇ ਅਸੀਂ 22ਵੀਂ ਪੋਜੀਸ਼ਨ 'ਤੇ ਹਾਂ ਕਿਉਂ ਕਿਉਂਕਿ ਇੱਥੇ ਜਿਹੜੀ ਗਵਰਨੈਂਸ ਰਹੀ ਹੈ ਉਹਨਾਂ ਨੇ ਸੀਰੀਅਸ ਇਸ਼ੂਜ਼ ਨੂੰ ਐਡਰੈਸ ਹੀ ਨਹੀਂ ਕੀਤਾ ਹਾਂ ਤੁਹਾਡੇ 'ਚੋਂ ਸਵਾਲ ਪੁੱਛ ਕੇ ਤੁਸੀਂ ਕੀ ਕਰ ਰਹੇ ਸੀ ਹਾਂ ਅਸੀਂ ਦੋਸ਼ੀ ਹਾਂ ਜੂਨੀਅਰ ਪਾਰਟਨਰ ਸੀਗੇ ਅਸੀਂ ਪਰ ਫੈਸਲੇ ਉਹ ਲੈਂਦੇ ਸੀ ਅਤੇ ਉਹਨਾਂ ਦਾ ਜਿਹੜਾ ਇੰਟੈਂਸ਼ਨ ਉਹ ਜਗ੍ਹਾ ਸੀ ਉਹਨਾਂ ਨੇ ਹਮੇਸ਼ਾ ਅਟੈਂਸ਼ਨ ਨੂੰ ਡਾਈਵਰਟ ਕਰਨ ਦੀ ਕੋਸ਼ਿਸ਼ ਕੀਤੀ ਮੈਂ ਵੀ ਹੁਣ ਪਿਛਲੇ 4-5-6 ਦਿਨਾਂ ਦਾ ਲੱਗਿਆ ਹੋਇਆ ਇੱਥੇ ਜਦ ਲੋਕਾਂ ਨਾਲ ਗੱਲ ਕਰਨਾ ਮੇਰਾ ਇੱਕ ਹੀ ਮੈਸੇਜ ਹੁੰਦਾ ਕਿ ਤੁਸੀਂ ਆਪਣੇ ਭਲੇ ਵਾਸਤੇ ਇਹ ਤੈਅ ਕਰੋ ਕਿ ਪੰਜਾਬ ਦਾ ਜਿਹੜਾ ਫਿਊਚਰ ਉਹ ਫਿਊਚਰ ਇਹ ਨਹੀਂ ਹੋ ਸਕਦਾ ਕਿ ਸਾਡੇ ਬੱਚੇ ਜਿਹੜੇ ਇੱਕ ਅਸੀਂ ਜਨਰੇਸ਼ਨ ਖੋ ਲਈ ਬਿਕੋਜ਼ ਆਫ ਨਸ਼ਾ ਅਤੇ ਜਿਹੜੀ ਹੁਣ ਸਾਡੀ ਯੂਥ ਦੀ ਜਨਰੇਸ਼ਨ ਹੈ ਉਹਨਾਂ ਨੂੰ ਤੁਸੀਂ ਬਾਹਰ ਭੇਜ ਦਿਓ ਕੋਈ ਫੋਰਨ ਡਾਇਰੈਕਟ ਇਨਵੈਸਟਮੈਂਟ ਇਸ ਵਕਤ ਪੰਜਾਬ 'ਚ ਨਹੀਂ ਆ ਰਹੀ ਅਗਰ ਤੁਹਾਨੂੰ ਮਾਨ ਸਾਹਿਬ ਜਾਂ ਹੋਰ ਕਈ ਕਹੇ ਕਿ ਮੈਂ ਜਰਮਨੀ ਗਿਆ ਸੀ ਇੰਨੀ ਇਨਵੈਸਟਮੈਂਟ ਲਿਆ ਛੱਡ ਦਿਓ ਪ੍ਰੋਡਕਟਿਵ ਇੰਡਸਟਰੀ ਵਿੱਚ ਪੰਜਾਬ ਵਿੱਚ ਅੱਜ ਕੋਈ ਇਨਵੈਸਟਮੈਂਟ ਕਰਨ ਨੂੰ ਤਿਆਰ ਨਹੀਂ ਜਿਹੜੀ ਇੱਥੇ ਇੰਡਸਟਰੀ ਹੈ ਵੀ ਮੈਂ ਰੋਜ਼ ਮਿਲਦਾ ਇੰਡਸਟਰੀਲਿਸਟ ਨੂੰ ਜਦੋਂ ਇਕੱਲੇ ਸਾਡੇ ਨਾਲ ਬੈਠ ਕੇ ਬੈਠਦੇ ਨੇ ਉਹ ਵੀ ਆਪਣਾ ਰੋਣਾ ਰੋਂਦੇ ਨੇ ਕਹਿੰਦੇ ਕਿਆ ਕਰੇ ਕੋਈ ਇੰਡਸਟਰੀ ਨੂੰ ਉਠਾ ਕੇ ਕੋਈ ਉੱਤਰ ਪ੍ਰਦੇਸ਼ ਲਿਜਾ ਰਿਹਾ ਕੋਈ ਬਾਕੀ ਜਗ੍ਹਾ ਲਿਜਾ ਰਿਹਾ ਹਾਂ ਲੋਕ ਆਉਣਗੇ ਤੇ ਰੈਸਟੋਰੈਂਟ ਖੋਲਣਗੇ ਕਿਉਂਕਿ ਇੱਥੇ
पंजाब की जी कंजम्पशन है कंज्यूमिंग पावर है उन्होंने हार्नेस करने वास्ते When will the kingpin of the thing? First of all, I don't know who the kingpin is. But if you ask me, I said anyone who is involved, kingpin or queenpin, they should be arrested. They should be arrested. Because they are playing havoc with the lives of people. In schools, outside the schools, there are thekas. You understand? I mean, you have converted the whole thing into one large mehkhana. So I would like to answer your question, but I do it with appropriate provisos.